ਕਾਰਡ ਧਾਰਕਾਂ ਦੇ ਲਈ ਹੁਣ ਪੋਸਟ ਮਸ਼ੀਨਾਂ ਦੇ ਜ਼ਰੀਏ ਕਣਕ ਅਤੇ ਰਾਸ਼ਨ ਦਾ ਸਮਾਨ ਮਿਲਿਆ ਕਰੇਗਾ। ਅੱਜ ਮਸ਼ੀਨਾਂ ਦੀ ਸ਼ੁਰੂਆਤ ਕਰਦੇ ਹੋਏ ਇਲਾਕਾ ਕੌਂਸਲਰ ਮਮਤਾ ਆਸ਼ੂ ਪਤਨੀ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਹਲਕੇ ਵਿੱਚ ਇਸ ਪੋਸਟ ਮਸ਼ੀਨ ਦੀ ਸ਼ੁਰੂਆਤ ਕੀਤੀ। ਜਾਣਕਾਰੀ ਮੁਤਾਬਿਕ ਪੋਸਟ ਮਸ਼ੀਨਾਂ ਦੇ ਜ਼ਰੀਏ ਜੋ ਅਸਲ 'ਚ ਨੀਲਾ ਕਾਰਡ ਧਾਰਕ ਹੈ ਅਤੇ ਜਿਨ੍ਹਾਂ ਨੂੰ ਇਹ ਮਿਲਣਾ ਹੈ ਮਸ਼ੀਨਾਂ ਦੇ ਨਾਲ ਹੀ ਮਿਲੇਗਾ ਅਤੇ ਜੋ ਸਮਾਰਟ ਕਾਰਡ ਬਣਾਏ ਗਏ ਨੇ ਉਹਨਾਂ ਨਾਲ ਹੀ ਸਾਰਾ ਸਮਾਨ ਮਿਲਿਆ ਕਰੇਗਾ। ਲੁਧਿਆਣਾ ਜ਼ਿਲ੍ਹੇ ਵਿੱਚ ਨੀਲੇ ਕਾਰਡ ਧਾਰਕਾਂ ਦੀ ਸੰਖਿਆ 4 ਲੱਖ ਦੇ ਕਰੀਬ ਹੈ, ਜਿਨ੍ਹਾਂ ਵਿੱਚੋਂ 27,000 ਦੇ ਕਰੀਬ ਅਜਿਹੇ ਹਨ ਜੋ ਕਿ ਜਾਅਲੀ ਹਨ। ਇਸ ਨਾਲ ਉਹ ਰੁਕ ਜਾਵੇਗੀ ਅਤੇ ਰਾਸ਼ਨ ਲੋਕਾਂ ਤੱਕ ਸਿੱਧਾ ਪਹੁੰਚਣ ਲੱਗ ਜਾਵੇਗਾ। ਕੈਬਨਿਟ ਮਿਨਿਸਟਰ ਭਾਰਤ ਭੂਸ਼ਣ ਆਸ਼ੂ ਜੀ ਦੀ ਜਿਹੜੀ ਨਵੀਂ ਸਕੀਮ ਆਈ ਸੀਗੀ ਈ ਪੋਸ ਮਸ਼ੀਨਾਂ ਨਾਲ, ਜਿਹੜੀ ਕਣਕ ਵੰਡਣ ਦੇ ਵਿੱਚ ਜਿਹੜੇ ਜਾਅਲੀ ਕਾਰਡ ਬਣੇ ਹੋਏ ਸੀ, ਜਿਹੜੇ ਨੀਲੇ ਕਾਰਡ, ਇੱਕ ਤਾਂ ਸਮਾਰਟ ਕਾਰਡ ਸੀ, ਇੱਕ ਈ ਪੋਸ ਮਸ਼ੀਨ ਸੀ ਕਿ ਥੰਬ ਇੰਪ੍ਰੈਸ਼ਨ ਦੇ ਨਾਲ ਤੁਹਾਨੂੰ ਕਣਕ ਦਿੱਤੀ ਜਾਏਗੀ ਡਿਪੂਆਂ ਦੇ ਇੰਸਪੈਕਟਰ ਦੇ ਥਰੂ ਤੇ ਡਿਪੂ ਹੋਲਡਰ ਦੇ ਥਰੂ। ਅੱਜ ਸਾਡੇ ਲੁਧਿਆਣੇ ਵੈਸਟ ਦੇ ਵਿੱਚ ਇੱਥੇ ਜਵਾਹਰ ਨਗਰ ਕੈਂਪ ਜਿਹੜਾ ਡਿਪੂ ਹੈਗਾ ਆ, ਉੱਥੋਂ ਈ ਪੋਸ ਮਸ਼ੀਨ ਦੀ ਸ਼ੁਰੂਆਤ ਕੀਤੀ ਗਈ ਹੈ। ਟੋਟਲ ਸਾਰੇ ਲੁਧਿਆਣੇ 'ਚ 4,10,000 ਨੀਲੇ ਕਾਰਡ ਹੈਗੇ ਆ ਅਤੇ 27,000 ਦੇ ਕਰੀਬ ਸਿਰਫ ਇਸ ਜ਼ੋਨ ਦੇ ਵਿੱਚ ਪੈਂਦੇ ਹੈਗੇ ਆ। ਅੱਜ ਇੱਕ ਸ਼ੁਰੂਆਤ ਕਰਪਸ਼ਨ ਨੂੰ ਖਤਮ ਕਰਨ ਦੀ, ਲੋਕਾਂ ਤੱਕ ਸਿੱਧੇ ਪਹੁੰਚਣ ਦੀ, ਜੋ ਕਿ ਕੈਬਨਿਟ ਮਿਨਿਸਟਰ ਭਾਰਤ ਭੂਸ਼ਣ ਆਸ਼ੂ ਜੀ ਦੀ ਸੋਚ ਹੈਗੀ ਆ, ਉਹਨੂੰ ਸ਼ੁਰੂ ਕੀਤਾ ਗਿਆ ਹੈ। ਅਤੇ ਜੇ ਫਿਰ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਜ਼ਰੂਰ ਆ ਕੇ DFSC ਸਰ ਨੂੰ ਦੱਸੇ ਜਾਂ ਸਾਡੇ ਤੱਕ ਪਹੁੰਚੇ। ਜੀ ਨਹੀਂ, ਮੰਤਰੀ ਸਾਹਿਬ ਦਾ ਤਾਂ ਸ਼ਾਇਦ ਕੋਈ ਪ੍ਰੋਗਰਾਮ ਨਹੀਂ ਸੀਗਾ, ਮੈਨੂੰ ਉਹਨਾਂ ਦਾ ਵੀ ਨਹੀਂ ਪ੍ਰੋਗਰਾਮ ਪਤਾ। ਲੁਧਿਆਣਾ ਵੈਸਟ ਦਾ ਇਹ ਏਰੀਆ ਆ, ਮੰਤਰੀ ਸਾਹਿਬ ਇਹਨੂੰ ਰਿਪ੍ਰਜੈਂਟ ਜ਼ਰੂਰ ਕਰਦੇ ਹੈਗੇ ਆ, ਔਰ ਪਰ ਜੇ ਦੇਖਿਆ ਜਾਵੇ ਤਾਂ ਕੌਂਸਲਰ ਵੀ ਇੱਥੇ ਹੈਗੇ ਆ ਉਹਨਾਂ ਦੇ ਏਰੀਏ ਦੇ, ਜਿਹੜੇ ਮੌਜੂਦਾ ਕੌਂਸਲਰ ਹੈ ਬਲਜਿੰਦਰ ਸਿੰਘ ਬੰਟੀ, ਉਹ ਵੀ ਇੱਥੇ ਹੈਗੇ ਆ, ਅਤੇ ਮੈਂ ਤਾਂ ਉਹਨਾਂ ਦੀ ਵਾਈਫ ਹੈਗੀ ਹਾਂ ਈ ਪੋਸ ਮਸ਼ੀਨਾਂ ਦੀ ਸ਼ੁਰੂਆਤ ਕਰਨ ਲਈ, ਅਤੇ ਸ਼ਾਇਦ ਸਾਡੇ ਨਾਲ ਕੰਮ ਚੱਲ ਜੂਗਾ। ਹਾਂਜੀ, ਸਰਕਾਰ ਨੂੰ ਦੇਖੋ, ਜਿਹੜੀ ਵਿੱਚ ਚੋਰੀ ਹੈਗੀ ਆ ਉਹ ਤਾਂ ਬਕਾਇਦਾ ਜ਼ਰੂਰ ਖਤਮ ਹੋਏਗੀ। ਇੱਕ ਜਿਹੜਾ ਜਾਅਲੀ ਕਾਰਡ ਬਣੇ ਹੋਏ ਹੈਗੇ ਆ, ਆਮ ਬੰਦਾ ਜਿਹੜਾ ਗਰੀਬ ਹੈਗਾ, ਹਰ ਘਰ ਤੱਕ ਮੰਤਰੀ ਸਾਹਿਬ ਦੀ ਸੋਚ ਹੈਗੀ ਆ, ਸਾਡੇ ਮੁੱਖ ਮੰਤਰੀ ਸਾਹਿਬ ਦੀ ਵੀ ਇਹੀ ਸੋਚ ਹੈ ਕਿ ਹਰ ਘਰ ਤੱਕ ਅਸੀਂ ਪਹੁੰਚੀਏ, ਜਿਹੜੀ ਕਿ ਸਰਕਾਰ ਦੀ ਸਕੀਮ ਹੈ ਉਹਦਾ ਲਾਭ ਗਰੀਬ ਪਰਿਵਾਰਾਂ ਨੂੰ, BPLO ਪਰਿਵਾਰਾਂ ਨੂੰ ਮਿਲੇ। ਅਤੇ ਉਹਨਾਂ ਚੀਜ਼ਾਂ ਦੀ ਜਿਹੜੀ ਵਿੱਚ ਕਿਤੇ ਵੀ ਕਰਪਸ਼ਨ ਆਉਂਦੀ ਆ ਜਾਂ ਗਲਤ ਕਾਰਡ ਬਣੇ ਹੋਏ ਆ, ਉਹ ਇਹਨਾਂ 'ਤੇ ਜ਼ਰੂਰ ਰੋਕ ਲੱਗੇ। ਬਾਇਓਮੈਟ੍ਰਿਕ ਨਾਲ? ਹਾਂ ਬਿਲਕੁਲ, ਬਾਇਓਮੈਟ੍ਰਿਕ ਨਾਲ ਹੈ, ਥੰਬ ਇੰਪ੍ਰੈਸ਼ਨ ਦੇ ਨਾਲ ਜਿੰਨੇ ਘਰ ਦੇ ਮੈਂਬਰ ਹੈ ਉਹ ਬਿਲਕੁਲ ਫੀਡ ਹੋਏਗਾ, ਤੁਹਾਡੇ ਆਧਾਰ ਕਾਰਡ ਦੇ ਨਾਲ ਇਹ ਮਸ਼ੀਨਾਂ ਅਟੈਚ ਹੈਗੀਆਂ ਆ, ਇਸ ਕਰਕੇ ਕਾਫੀ ਕੁਛ ਇਹਦੇ ਨਾਲ ਕੰਟਰੋਲ ਹੋ ਜਾਏਗਾ। ਇੱਕ ਵਾਰੀ ਸਿਸਟਮ ਚਾਲੂ ਹੋ ਜਾਵੇ ਉਸ ਤੋਂ ਬਾਅਦ ਨੈਕਸਟ ਸਟੈਪ ਦੇ ਵਿੱਚ ਉਹਨਾਂ ਨੂੰ ਇਨਰੋਲ ਜ਼ਰੂਰ ਕੀਤਾ ਜਾਏਗਾ। ਉਪਰਾਲਾ ਹੈ ਸਾਡੇ ਮੰਤਰੀ ਸਾਹਿਬ ਵੱਲੋਂ ਡਿਜੀਟਲਾਈਜੇਸ਼ਨ ਦਾ, ਬਹੁਤ ਵਧੀਆ ਉਪਰਾਲਾ ਹੈ ਅਤੇ ਇਹਦੇ ਨਾਲ ਇੱਕ ਆਮ ਬੰਦੇ ਨੂੰ ਇਹਦਾ ਬਹੁਤ ਲਾਭ ਮਿਲੇਗਾ ਅਤੇ ਜਿਹੜੀ ਕੋਈ ਚੋਰੀ ਔਰ ਜਿਹੜਾ ਸਾਰਾ ਸਿਸਟਮ ਹੈ ਉਹ ਰੁਕੇਗਾ। ਅਤੇ ਅਸੀਂ ਬਹੁਤ ਧੰਨਵਾਦੀ ਹਾਂ ਮੰਤਰੀ ਸਾਹਿਬ ਹੋਰਾਂ ਦੇ, ਜਿਹੜੇ ਇੱਦਾਂ ਦੇ ਬਹੁਤ ਵਧੀਆ ਕੰਮ ਕਰ ਰਹੇ ਨੇ, ਉਪਰਾਲੇ ਕਰ ਰਹੇ ਨੇ। ਮੈਂ ਰਕੇਸ਼ ਭਾਸਕਰ ਜੀ, ਡਿਸਟ੍ਰਿਕਟ ਫੂਡ ਕੰਟਰੋਲਰ। ਅਸੀਂ ਅੱਜ ਸਾਡੇ ਮਾਨਯੋਗ ਮੰਤਰੀ ਜੀ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਦੀ ਰਹਿਨਮਾਈ ਹੇਠ ਅਤੇ ਮਮਤਾ ਆਸ਼ੂ ਜੀ ਮੈਡਮ ਦੇ ਰਹਿਨਮਾਈ ਹੇਠ ਅਸੀਂ ਅੱਜ ਕਣਕ ਵੰਡ ਰਹੇ ਹਾਂ। ਸਾਡੇ ਜ਼ਿਲ੍ਹੇ ਦੇ ਵਿੱਚ ਲਗਭਗ ਇੱਥੇ 4,10,000 ਬੈਨੀਫਿਸ਼ਰੀਜ਼ ਹੈ ਜਿਨ੍ਹਾਂ ਨੂੰ ਫਾਇਦਾ ਹੋਏਗਾ, ਅਤੇ ਇਸ ਵਾਸਤੇ ਅਸੀਂ 4,10,000 ਬੈਨੀਫਿਸ਼ਰੀ ਅਤੇ ਲਗਭਗ 90,000 ਮੀਟ੍ਰਿਕ ਟਨ ਕਣਕ ਦੀ ਵੰਡ ਜ਼ਿਲ੍ਹੇ ਦੇ ਵਿੱਚ ਕੀਤੀ ਜਾਵੇਗੀ। ਬਲੈਂਡ TV ਲਈ ਲੁਧਿਆਣਾ ਤੋਂ ਪਵਨ ਸੈਣੀ ਦੀ ਰਿਪੋਰਟ।